चर्चा। सत श्री अकाल जी, प्रोग्राम चर्चा दे विच तुहाडा स्वागत। प्यारे दर्शकों, साडे देश दे विच कोले दा संकट नजर आ रहा है स्पष्ट, पर भारतीय जनता पार्टी दी सरकार दे विच एक डायलॉग साडे मंत्री साहबान दे कोल है। पहला ये डायलॉग बोलते ने MSP ते नरेंद्र तोमर, अज कल ओही डायलॉग बोल रहे ने ऊर्जा मंत्री आरके सिंह। जदों उन्होंने पूछा जाता है कि कोले की कमी है दिल्ली, राजस्थान, पंजाब, यूपी का एरिया, तो इन्हां दे विच कोले दे संकट कारण बिजली संकट पैदा हो रहा है, ते ओ कहंदे ने कोले दी किल्लत ना है, ना सी, ना होवेगी। ए उन्हां दा डायलॉग है, लेकिन इस दे बावजूद आरके सिंह जिहड़े साडे ऊर्जा मंत्री ने, जिहड़े कोला मंत्री ने प्रहलाद जोशी, उन्हां नूं बुलाया देश दे गृह मंत्री अमित शाह ने, कहा कि हो की रहा, सारी स्थिति दसो। ते स्थिति उन्होंने दसी, हुण गल ये है कि उस स्थिति दे विच पंजाब बुरी तरीके नाल फसिया होया है, ये गल मनन वाली है। लेकिन पंजाब दे मुख्यमंत्री भी यही कह रहे ने, जदों उन्होंने पुछया कैबिनेट की मीटिंग तो बाद भी कोला संकट कारण पंजाब दे कट वध रहे ने, कहते पंजाब की बत्ती नहीं गुल होंगे। ये जरूरी गल है, ये सच है कि कोले का संकट है, पर मैं थोनों ये यकीन दवाना है कि पंजाब बत्ती गुल नहीं हो। कमाल है जी, चन्नी साहब बत्ती तो गुल हो रही है, पिंडा दे विच 8 घंटे, शहर 5 घंटे, इदू बाद फिर की होंगे। बत्ती गुल का मतलब थोड़ा कितने ये तो नहीं भी लाइट आओ, इंडस्ट्री बंद रहे, बाकी कामों लई पानी दे लई बिजली मिले ना मिले, कितने ये मतलब तो नहीं। अदरवाइज पंजाब दे हालत कुछ ज्यादा ठीक नहीं। राजपुरा च कल तक, अज तो होर भी घट गया होगा, 1.5 दिन का कोला का स्टॉक सी। तलवंडी साहब च भी 1.5 दिन का, गुरु गोबिंद सिंह जरा प्लाट है वो 3 दिन का सी। ये तुहानू दस दईए कि साडे देश दे विच ना कोले तो थर्मल जिहड़े प्लांट ने उन्हां तो ज्यादा बिजली 70% बिजली उन्हां तो ही आउंदी है, ते साडे कोल कोला भी 70% देश च पैदा हुंदा है। तकरीबन 700 मिलियन टन जिहड़ा इत्थों पैदा हुंदा, 350 मिलियन टन बाहरों मंगाया जांदा। हुण पंजाब दे विच जदों इस वेले 1000 मेगावाट तो वध दी कमी है, तो फिर कितों कमी पूरी हो गई, ये भी देखने वाली गल है। बहुत ज्यादा जड़ा है नुकसान पंजाब का इस करके हो रहा है। अज जी बिजली खरीदी है ना 1328 लाख यूनिट, वो 14.46 रुपए खरीदी है, नहीं 1500 मेगावाट बिजली लई 14.46 रुपए पर यूनिट पे किए ने। कल जो पे किए 11.60 रुपए किए, हुण तुसी देख लो किस हालात च पंजाब का संकट है, और कोला जिहड़ा है घट रहा है। कोले दे घटन दे कारण भी दसे गए ने कि मीह ज्यादा पै गए, उहदे कारण जिहड़े माइनिंग है वह नहीं हो रही, खनन नहीं हो रहा, यह कारण दसिया जा रहा है। इस सारे हालात दे विच चन्नी साहब कुछ होर कह रहे ने, केंद्र कुछ होर है कह रहा है। और एक होर दसा कि इस मौके श्रोमणी अकाली दल दे जिहड़े प्रधान साहब ने, वह सरकार से एयर जाम ला रहे हैं कि तुहानू क्या है कि तुसी अपनी लड़ाई च लगे हुए हो, संकट पल नहीं देखते। होर तो होर कांग्रेस के प्रधान भी ये कह रहे हैं सिद्धू साहब कि जदों के ये जिहड़े थर्मल प्लांट ने इन्होंने सफिशेंट स्टाफ रखना सी, इन्होंने क्यों नहीं रखिया, इन्हां ते एक्शन लो। इस हालात दे विच असीं गुजर रहे हैं, की संकट बधू, कौन जिम्मेवार है? केजरीवाल सरकार आपदे लड़ाई लड़ रही है, उन्होंने सतेंद्र जैन रौला पा रहे हैं कि दिल्ली के नहीं मिल रहा,
ਇਹ ਸਾਰੇ ਹਾਲਾਤ 'ਚ ਆਪਾਂ ਚਰਚਾ ਕਰਨੀ ਹੈ ਇਸ ਬਿਜਲੀ ਸੰਕਟ ਤੇ ਤੇ ਸਾਡੇ ਨਾਲ ਚਰਚਾ 'ਚ ਸ਼ਾਮਲ ਨੇ ਭਾਰਤੀ ਜਨਤਾ ਪਾਰਟੀ ਤੋਂ SS ਚੰਨੀ ਸਾਹਿਬ ਸਾਬਕਾ IAS ਨੇ ਵੱਡੇ ਪੋਸਟਾਂ ਤੇ ਰਹੇ ਨੇ ਪੁੱਛਦੇ ਹੈ ਕੀ ਕਹਿ ਰਹੇ ਨੇ ਉਹਨਾਂ ਦੇ ਊਰਜਾ ਮੰਤਰੀ ਤੇ ਮਿਲ ਕੁਛ ਨਹੀਂ ਰਿਹਾ ਅਮਿਤ ਬਾਵਾ ਕਾਂਗਰਸ ਵੱਲੋਂ ਨੇ ਅਰਸ਼ਦੀਪ ਸਿੰਘ ਕਲੇਰ ਸਾਹਿਬ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਾਡੇ ਨਾਲ ਸ਼ਾਮਲ ਨੇ ਜਸਕਰਨ ਸਿੰਘ ਵਿਦੇਸ਼ਾ ਸਾਹਿਬ ਨੇ ਸਾਡੇ ਨਾਲ ਆਮ ਆਦਮੀ ਪਾਰਟੀ ਵੱਲੋਂ ਤੁਹਾਡਾ ਬਹੁਤ ਬਹੁਤ ਸਵਾਗਤ ਸਾਰੇ ਪੈਨਲਿਸਟ ਦਾ ਦੇਖੋ ਅਮਿਤ ਬਾਵਾ ਜੀ ਗੱਲ ਤਾਂ ਤੁਹਾਡੇ ਤੋਂ ਸ਼ੁਰੂ ਕਰਨੀ ਬਣਦੀ ਹੈ ਮੁੱਖ ਮੰਤਰੀ ਪੰਜਾਬ ਚੰਨੀ ਸਾਹਿਬ ਕਹਿੰਦੇ ਬੱਤੀ ਗੁੱਲ ਨਹੀਂ ਹੁੰਦੇ ਨੀ ਬੱਤੀ ਗੁੱਲ ਹੋਰ ਕਿਵੇਂ ਹੁੰਦੀ ਹੈ ਮੈਨੂੰ ਤਾਂ ਨੀ ਸਮਝ ਆਈ ਤੁਸੀਂ ਸਮਝਾ ਦਿਓ ਵੀ ਹਾਲਾਤ ਕੀ ਨੇ ਕਹਿਣ ਦਾ ਮਤਲਬ ਕੀ ਹੈ ਉਹਨਾਂ ਦੇ ਵਾਲਿਆ ਜੀ ਚੰਨੀ ਸਾਹਿਬ ਦੀ ਜੋ ਸਟੇਟਮੈਂਟ ਹੈ ਬੱਤੀ ਗੁੱਲ ਵਾਲੀ ਉਹਨੂੰ ਗਲਤ ਨਾ ਇੰਟਰਪ੍ਰੀਟ ਕੀਤਾ ਜਾਵੇ ਉਹ ਪੰਜਾਬੀਆਂ ਦੇ ਹਿੱਤ ਚ ਹੈ ਕਹਿਣ ਦਾ ਭਾਵ ਸਿਰਫ ਇੰਨਾ ਹੈਗਾ ਕਿ ਜੋ ਮੁੱਖ ਮੰਤਰੀ ਸਟੇਟ ਜਾਂ ਪੰਜਾਬ ਸੂਬਾ ਸਰਕਾਰ ਹੈ ਸਰਕਾਰ ਦੀ ਜ਼ਿੰਮੇਵਾਰੀ ਹੈ ਬਿਜਲੀ ਦੀ ਆਪੂਰਤੀ ਕਰਨੀ ਕੋਲ ਦਾ ਘਾਟਾ ਸਾਰੇ ਜਾਣਦੇ ਹੈ ਸੈਂਟਰ ਦੇ ਕੰਟਰੋਲ ਚ ਹੁੰਦਾ ਕੋਈ ਸਟੇਟ ਸਬਜੈਕਟ ਹੈ ਨਹੀਂ ਕਿ ਪੰਜਾਬ ਸਰਕਾਰ ਡਾਇਰੈਕਟਲੀ ਕਿਤੋਂ ਬਾਹਰੋਂ ਖਰੀਦ ਸਕਦੀ ਹੈ ਮਾਈਨਸ ਅਲੋਟ ਹੁੰਦੀਆਂ ਨੇ ਕੋਲ ਮਾਈਨਸ ਯੂਨੀਅਨ ਗਵਰਨਮੈਂਟ ਤੋਂ ਮਾਈਨਸ ਤੋਂ ਕੋਲ ਆਉਂਦਾ ਉੱਥੋਂ ਡਿਸਟ੍ਰੀਬਿਊਟ ਹੁੰਦਾ ਉਹਦੀ ਪੈਰਵਾਈ ਲਗਾਤਾਰ ਪੰਜਾਬ ਸਰਕਾਰ ਕਰ ਰਹੀ ਹੈ ਤੇ ਜੇ ਕਿਤੇ ਕ੍ਰਾਈਸਿਸ ਨੂੰ ਸ਼ਾਰਟਫਾਲ ਨੂੰ ਮੀਟ ਕਰਨਾ ਪਏਗਾ ਪੰਜਾਬ ਸਰਕਾਰ ਭਾਵੇਂ ਕਿਤੋਂ ਹਾਈਡਰੋ ਇਲੈਕਟ੍ਰਿਕ ਕਿਸੇ ਵੀ ਹੋਰ ਸੋਰਸਿਸ ਤੋਂ ਓਪਨ ਮਾਰਕੀਟ ਤੋਂ ਖਰੀਦ ਕੇ ਪੰਜਾਬੀਆਂ ਨੂੰ ਬਿਜਲੀ ਦੀ ਆਪੂਰਤੀ ਪੂਰੀ ਕਰੇਗੀ ਸਿਰਫ ਇੰਨਾ ਜਿਹਾ ਇਸ ਗੱਲ ਦਾ ਮਤਲਬ ਹੈ ਕੋਲ ਦਾ ਸੰਕਟ ਹੈ ਬਿਲਕੁਲ ਬਣਿਆ ਹੋਇਆ ਤੇ ਪੰਜਾਬ ਸਰਕਾਰ ਲਈ ਨਹੀਂ ਹੈਗਾ ਉਹ ਸੈਂਟਰ ਗਵਰਨਮੈਂਟ ਵੱਲੋਂ ਹੈ ਚੰਨੀ ਸਾਹਿਬ ਇਹ ਕਹਿੰਦੇ ਨੇ ਕੋਲ ਦਾ ਜਿਹੜਾ ਸੰਕਟ ਬਣਿਆ ਹੋਇਆ ਕੇਂਦਰ ਸਰਕਾਰ ਦੇ ਹੱਥ ਚ ਹੈ ਲੇਕਿਨ ਮੈਂ ਤਾਂ ਸਟੇਟਮੈਂਟ ਦਿੱਤੀ ਹੈ ਆਰ ਕੇ ਸਿੰਘ ਹੋਰ ਦੀ ਉਹ ਤਾਂ ਕਹਿੰਦੇ ਨਾ ਕਦੇ ਸੀ ਨਾ ਹੋਏਗੀ ਨਾ ਹੈ ਕੀ ਕਹੋਗੇ ਗੱਲ ਇਹ ਹੈਗੀ ਹੈ ਕਿ ਦੇਖੋ ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਹੈਗੀਆਂ ਕਿ ਸਾਡੇ ਕੋਲ ਇੰਪੋਰਟਡ ਕੋਲਾ ਵੀ ਪਲਾਂਟ ਚੱਲਦੇ ਨੇ ਔਰ ਡੋਮੈਸਟਿਕ ਕੋਲਾ ਵੀ ਪਲਾਂਟ ਚੱਲਦੇ 135 ਜਿਹੜੇ ਕੋਲ ਫਾਇਰਡ ਪਲਾਂਟਸ ਹੈਗੇ ਨੇ ਔਰ ਉਹਦੇ ਵਿੱਚ 70% ਜਿਹੜੀ ਸਾਨੂੰ ਬਿਜਲੀ ਆ ਉਹ ਮਿਲਦੀ ਹੈ ਮਾਰਚ 2021 ਦੇ ਵਿੱਚ ਫਿਲੀਪਾਈਨਸ ਤੋਂ ਅਸੀਂ ਨਾ ਸੈਕਿੰਡ ਲਾਰਜੈਸਟ ਇੰਪੋਰਟਰ ਆਫ ਕੋਲ ਹੈ ਦੁਨੀਆ ਦੇ ਵਿੱਚ ਔਰ ਫੋਰਥ ਲਾਰਜੈਸਟ ਸਾਡੇ ਕੋਲ ਰਿਜ਼ਰਵ ਹੈਗੇ ਨੇ ਵਰਲਡ ਵਾਈਡ ਇੰਨੇ ਸਾਡੇ ਕੋਲ ਰਿਜ਼ਰਵ ਵੀ ਹੈਗੇ ਨੇ ਔਰ ਉਹ ਜਿਹੜਾ ਕੋਲ ਸਾਨੂੰ ਮਾਰਚ 2021 ਦੇ ਵਿੱਚ $60 ਪਰ ਮੀਟ੍ਰਿਕ ਟਨ ਗਰੋਸ ਐਜ਼ ਅਰਾਈਵਡ ਮਿਲਦਾ ਸੀਗਾ ਰਿਸੀਵਡ ਉਹ ਹੁਣ ਅੱਜ $160 ਪਰ ਟਨ ਹੈ ਉਹਦੇ ਨਾਲ ਕੀ ਹੋਇਆ ਕਿ ਜਿਹੜੇ ਇੰਪੋਰਟਡ ਜਾਂ ਫਾਈਨ ਕੁਆਲਿਟੀ ਕੋਲ ਬੇਸਡ ਪਲਾਂਟ ਸੀਗੇ ਉਹਨਾਂ ਨੇ ਜਿਹੜੀ ਪ੍ਰੋਡਕਸ਼ਨ ਸੀਗੀ ਕਿਉਂਕਿ ਉਹਨਾਂ ਨੂੰ ਬਹੁਤ ਮਹਿੰਗੀ ਪੈ ਰਹੀ ਸੀ ਉਹਨਾਂ ਨੇ ਪ੍ਰੋਡਕਸ਼ਨ ਘਟਾ ਤੀ ਉਹਦੇ ਕਰਕੇ ਉਹਨਾਂ ਦੀ ਜਿਹੜੀ ਪ੍ਰੋਡਕਸ਼ਨ ਹੈਗੀ ਹੈ ਉਹ ਅਰਾਊਂਡ 30% ਘੱਟ ਗਈ ਵੇਅਰ ਐਜ਼ ਜਿਹੜੇ ਆਪਣੇ ਡੋਮੈਸਟਿਕ ਵਾਲੇ ਹੈ ਉਹਨਾਂ ਦੀ ਪ੍ਰੋਡਕਸ਼ਨ ਵਧੀ ਹੈਗੀ ਹੈ ਜਿਹੜਾ ਕੋਲ ਇੰਡੀਆ ਲਿਮਿਟਡ ਜਿਹੜਾ ਸਾਰੇ ਖਾਨਾਂ ਦਾ ਸਾਂਭ ਸੰਭਾਲ ਰੱਖਦਾ ਹੈ ਉਹਨਾਂ ਨੇ ਵੀ ਰਿਕਾਰਡ ਪੈਦਾਵਾਰ ਕੀਤੀ ਹੈਗੀ ਹੈ ਕੋਲ ਦੀ 255 million ਟਨਸ ਜਿਹੜਾ ਕੋਲ ਹੈਗਾ ਉਹਨਾਂ ਨੇ ਇਸ ਸਾਲ ਪ੍ਰੋਡਿਊਸ ਕੀਤਾ ਪ੍ਰੋਬਲਮ ਕੀ ਹੈਗੀ ਹੈ ਕਿ ਜੇ ਆਪਾਂ 2019 ਦਾ ਪ੍ਰੀ ਕੋਵਿਡ ਕੋਵਿਡ ਟਾਈਮ ਦੇਖ ਲਈਏ ਤਾਂ ਉਦੋਂ ਸਾਡੇ ਲਾਗਤ ਸੀਗੀ 104 billion ਯੂਨਿਟ ਦੀ ਜਿਹੜੀ ਕਿ ਹੁਣ ਪੋਸਟ ਕੋਵਿਡ ਜਿਹੜਾ ਹੈਗਾ ਕਿਉਂਕਿ ਮਸਾਂ ਇਹ ਵਪਾਰ ਖੁੱਲਿਆ ਮਸਾਂ ਇੰਡਸਟਰੀ ਖੁੱਲੀ ਹੈ ਮਸਾਂ ਚੰਗੇ ਹਾਲਾਤ ਬਦਲੇ ਨੇ ਅੱਛੇ ਆਏ ਨੇ ਉਹਦੇ ਕਰਕੇ 126 billion ਯੂਨਿਟ ਜਿਹੜੀ ਸਾਡੀ ਹੈਗੀ ਹੈ ਉਹ ਡਿਮਾਂਡ ਆ ਗਈ ਹੈਗੀ ਉਹ ਮਤਲਬ ਡਿਮਾਂਡ ਦੇ ਵਿੱਚ ਜੰਪ ਆ ਗਿਆ ਇਹ ਗੱਲਾਂ ਤਾਂ ਚਲੋ ਮੈਂ ਆਈ ਕੈਨ ਗਿਵ ਏ ਗੁੱਡ ਲੈਕਚਰ ਔਨ ਆਲ ਦਿਸ ਪਰ ਗੱਲ ਕੀ ਹੈਗੀ ਹੈ ਕਿ ਜਿਹੜਾ ਸੈਂਟਰਲ ਇਲੈਕਟ੍ਰਿਸਿਟੀ ਅਥਾਰਟੀ ਹੈਗੀ ਹੈ ਉਹਦਾ ਇੱਕ ਮੈਂਡੇਟ ਹੈ ਕਿ ਤੁਸੀਂ ਘੱਟੋ ਘੱਟ 22 ਦਿਨਾਂ ਦਾ ਜਿਹੜਾ ਆਪਣਾ ਕੋਲ ਦਾ ਸਟਾਕ ਹੈਗਾ ਉਹ ਪ੍ਰਾਈਵੇਟ ਚਾਹੇ ਪਲਾਂਟਸ ਨੇ ਚਾਹੇ ਸਰਕਾਰੀ ਨੇ ਉਹਨਾਂ ਨੇ ਹਰ ਵੇਲੇ ਮੇਨਟੇਨ ਕਰਨਾ ਹੁੰਦਾ ਹੈ ਪਰ ਬਹੁਤ ਮੰਦਭਾਗੀ ਗੱਲ ਇਹ ਹੈਗੀ ਹੈ ਕਿ ਅਸੀਂ ਸਾਡੀ ਜਿਹੜੀ ਸਰਕਾਰ ਹੈ ਜਿਸ ਤਰ੍ਹਾਂ ਤੁਸੀਂ ਕਿਹਾ ਉਹ ਵੈਸੇ ਮੈਨੂੰ ਕਹਿਣਾ ਤਾਂ ਪਤਾ ਨਹੀਂ ਚਾਹੀਦਾ ਕਿ ਨਹੀਂ ਉਹ ਕਹਿੰਦਾ ਵੀ ਤੂੰ ਕੰਮ ਕਿਉਂ ਨਹੀਂ ਕਰਦਾ ਕਹਿੰਦਾ ਕੰਮ ਕਰਨਾ ਹੱਥ ਨਹੀਂ ਵਿਹਲਾ ਕਹਿੰਦਾ ਹੱਥਾਂ ਨੂੰ ਕੀ ਹੋਇਆ ਕਹਿੰਦਾ ਇੱਕ ਪੱਗ ਨੂੰ ਹੈ ਇੱਕ ਕੁਰਸੀ ਨੂੰ ਹੈ ਸੋ ਹਾਲਾਤ ਪੰਜਾਬ ਦੇ ਵਿੱਚ ਕਿਉਂਕਿ ਪਿਛਲੇ 4.5 ਸਾਲ ਵੀ ਆਪਾਂ ਦੇਖ ਲਏ ਹੁਣ ਸੀਗਾ ਵੀ ਸ਼ਾਇਦ ਸਰਕਾਰ ਬਹੁਤ ਵਧੀਆ ਚੱਲੂਗੀ ਇਹਨਾਂ ਦੀ ਮਰਜ਼ੀ ਦਾ ਹੋ ਗਿਆ ਸਾਰਾ ਕੁਛ ਔਰ ਅਜੇ ਵੀ ਜਿਹੜੀਆਂ ਅੰਦਰੂਨੀ ਲੜਾਈਆਂ ਜਿਹੜਾ ਇੱਕ ਫਰੇਮ ਬਣ ਰਿਹਾ ਸੀਗਾ ਉਹ ਫਰੇਮ ਫਿਰ ਟੁੱਟ ਗਿਆ ਉਹ ਫਰੇਮ ਚੋਂ ਬੰਦੇ ਨਿਕਲ ਗਏ ਹੁਣ ਫਿਰ ਤਾਂ ਵੀ ਇਕੱਲੇ ਨਜ਼ਰ ਆਉਂਦੇ ਨੇ ਬਾਕੀ ਫਰੇਮ ਨਹੀਂ ਚਲੋ ਸਾਡਾ ਉਹ ਮਤਲਬ ਨਹੀਂ ਹੈਗਾ ਉਹਦੇ ਨਾਲ ਅਸੀਂ ਵਿਸ਼ ਕਰਦੇ ਹਾਂ ਅਰਦਾਸ ਕਰਦੇ ਹਾਂ ਕਿ ਇਹਨਾਂ ਨੂੰ ਮੌਕਾ ਮਿਲਿਆ ਇਹ ਆਪਣਾ ਡਿਲੀਵਰ ਕਰਨ ਪਰ ਉਹ ਵੀ ਗਰਾਊਂਡ ਰਿਐਲਿਟੀਜ਼ ਤੋਂ ਦੂਰ ਨੇ ਹੁਣ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਕੱਟ ਲੱਗ ਰਹੇ ਨੇ
ਉਹ ਕਹਿੰਦੇ ਜੀ ਕੋਈ ਕੱਟ ਲੱਗ ਹੀ ਨਹੀਂ ਰਿਹਾ, ਕੋਈ ਕੱਟ ਹੋਊਗਾ ਹੀ ਨਹੀਂ, ਬੱਤੀ ਗੁੱਲ ਹੋਣੇ ਹੀ ਨਹੀਂ। ਜੇ ਬੱਤੀ ਗੁੱਲ ਨਹੀਂ ਹੋਣੀ ਫਿਰ ਤਾਂ ਗੱਲ ਇੱਥੇ ਖਤਮ ਹੋ ਜਾਂਦੀ ਹੈ, ਫਿਰ ਤਾਂ ਸਾਨੂੰ ਪੰਜਾਬ ਦੇ ਹੀ। ਚੰਨੀ ਸਾਹਿਬ ਜਿਹੜੀ ਗੱਲ ਤੁਸੀਂ ਕੀਤੀ ਹੈ ਜਾਂ ਜਿਹੜੀ ਅਮਿਤ ਬਾਬਾ ਜੀ ਕਹਿੰਦੇ ਨੇ ਕਿ ਇਸ ਤਰ੍ਹਾਂ ਪਰਿਭਾਸ਼ਿਤ ਨਾ ਕਰੋ ਚੰਨੀ ਸਾਹਿਬ ਦੀ ਸਟੇਟਮੈਂਟ ਨੂੰ, ਚਲੋ ਨਹੀਂ ਕਰਦੇ, ਪਰ ਬਾਬਾ ਜੀ ਮੈਂ ਤੁਹਾਨੂੰ ਇੱਕ ਸਵਾਲ ਪੁੱਛੂੰਗਾ ਕਿ ਤੁਹਾਡੇ ਪ੍ਰਧਾਨ ਸਾਹਿਬ ਤਾਂ ਕਹੀ ਜਾ ਰਹੇ ਨੇ, ਜੋ ਗੱਲ ਚੰਨੀ ਸਾਹਿਬ ਨੇ 22 ਦਿਨ ਦੀ ਕਹੀ ਉਹ ਤਾਂ 30 ਦਿਨ ਦੀ ਕਹੀ ਜਾ ਰਹੇ ਨੇ, ਉਹ ਕਹਿੰਦੇ ਨੇ ਐਕਸ਼ਨ ਲਓ। ਇਹ ਗੱਲ ਤਾਂ ਉਹੀ ਹੋ ਗਈ ਜਦੋਂ ਕੈਪਟਨ ਸਾਹਿਬ ਦੇ ਵੇਲੇ ਵੀ ਕਹਿੰਦੇ ਸੀ ਸੰਕਟ ਵੇਲੇ ਐਕਸ਼ਨ ਲਓ। ਇਹ ਜਿਹੜਾ ਹੈ ਹਾਲਾਤ ਬਣੇ ਹੋਏ ਨੇ। ਆਪਾਂ ਪੁੱਛਦੇ ਹਾਂ ਕਾਂਗਰਸ ਦੇ ਨੁਮਾਇੰਦੇ ਨੂੰ, ਲੇਕਿਨ ਇੱਕ ਬ੍ਰੇਕ ਤੋਂ ਬਾਅਦ ਪਹਿਲਾਂ ਲੈ ਲਈਏ ਬ੍ਰੇਕ। ਚਰਚਾ ਚਰਚਾ ਬ੍ਰੇਕ ਤੋਂ ਬਾਅਦ ਤੁਹਾਡਾ ਫਿਰ ਸਵਾਲ ਹੈ। ਬ੍ਰੇਕ ਤੇ ਜਾਣ ਤੋਂ ਪਹਿਲਾਂ ਚੰਨੀ ਸਾਹਿਬ ਨੇ ਕਾਫੀ ਡਿਟੇਲ ਦੇ ਵਿੱਚ ਦੱਸਿਆ ਕਿ ਕੋਲੇ ਦੀ ਕਮੀ ਕਿਉਂ ਹੈ, ਡਿਮਾਂਡ ਵੱਧ ਗਈ ਹੈ, ਇਹ ਇੱਕ ਵੱਡਾ ਕਾਰਨ ਹੈ। ਅਖਬਾਰਾਂ ਚ ਵੀ ਤੁਸੀਂ ਦੇਖਿਆ ਇਹ ਕਾਰਨ ਨੂੰ ਕਾਫੀ ਵੱਡਾ ਮੰਨਿਆ ਜਾਂਦਾ ਹੈ। ਪਰ ਜਿਹੜੇ ਦੂਜੇ ਪਾਸੇ ਗੱਲ ਹੈ, ਅਸੀਂ ਜਿਵੇਂ ਗੱਲ ਕੀਤੀ ਸੀ ਕਾਂਗਰਸ ਦੇ ਨੁਮਾਇੰਦੇ ਨੂੰ ਪੁੱਛਦੇ ਹਾਂ, ਦੋ ਗੱਲਾਂ ਨੇ ਅਮਿਤ ਬਾਬਾ ਜੀ, ਫਿਰ ਜਾਊਂਗਾ ਮੈਂ ਅਕਾਲੀ ਦਲ ਦੇ ਨੁਮਾਇੰਦੇ ਕੋਲ। ਪਹਿਲਾਂ ਕਿ ਪ੍ਰਧਾਨ ਸਾਹਿਬ ਤੁਹਾਡੇ ਉਹੀ ਗੱਲਾਂ ਕਰ ਰਹੇ ਨੇ ਜਿਹੜੀਆਂ ਪਹਿਲਾਂ ਹੁੰਦੀਆਂ ਸੀ ਜਾਂ ਜਿਹੜੀਆਂ ਵਿਰੋਧੀ ਤਰ੍ਹਾਂ ਕਹਿ ਰਹੀਆਂ ਨੇ ਕਿ ਭਾਈ ਕਿਉਂ ਨੀ ਤੁਸੀਂ ਐਕਸ਼ਨ ਲੈਂਦੇ ਜਿਹੜੇ ਇਹ 22 ਦਿਨ, ਉਹ ਤਾਂ ਕਹਿੰਦੇ ਨੇ 30 ਦਿਨ ਦਾ ਹੋਣਾ ਚਾਹੀਦਾ, ਮੰਨ ਲੈਂਦੇ ਹਾਂ ਜਿਵੇਂ ਚੰਨੀ ਸਾਹਿਬ ਨੇ ਕਿਹਾ 22 ਦਿਨ ਦਾ ਹੀ ਹੈ, ਤੇ 22 ਦਿਨ ਤਾਂ ਕਿਉਂ ਨੀ ਦੱਸਿਆ ਗਿਆ ਲੋਕਾਂ ਨੂੰ? ਲੋਕਾਂ ਤਾਂ ਇਹ ਜਵਾਬਦੇਹ ਹੁੰਦੀ ਹੈ ਨਾ, ਲੋਕਤੰਤਰ ਸਰਕਾਰ ਜਵਾਬਦੇਹ ਹੁੰਦੀ ਹੈ, ਇਸੇ ਕਰਕੇ ਅਸੀਂ ਤੁਹਾਨੂੰ ਪੁੱਛ ਰਹੇ ਹਾਂ। ਇੱਕ ਤਾਂ ਇਹ ਗੱਲ, ਦੂਜੀ ਗੱਲ ਕਹਿੰਦੇ ਸਭ ਕੁਛ ਠੀਕ ਹੈ, ਤੁਸੀਂ ਕਹਿੰਦੇ ਹੋ ਜਿੱਥੋਂ ਮਰਜ਼ੀ ਲੈ ਕੇ ਦੇਈਏ, ਫਿਰ ਘੱਟ ਕਿਉਂ ਲੱਗ ਰਹੇ ਨੇ ਜੇ ਸਭ ਕੁਛ ਠੀਕ ਹੈ? ਬਾਬਾ ਜੀ ਗੱਲ ਹੈ, ਉਹ ਗੱਲ ਬਿਲਕੁਲ ਜਾਇਜ਼ ਹੈ, ਉਹਨਾਂ ਨੇ ਬਿਲਕੁਲ ਠੀਕ ਗੱਲ ਕੀਤੀ ਹੈ, ਕਿਉਂਕਿ ਬਿਜਲੀ ਮਹਿਕਮੇ ਦੇ ਜੋ ਇੰਪਲੋਈਜ਼ ਨੇ, ਜੋ ਅਫਸਰਸ਼ਾਹੀ ਹੈ ਜੋ ਉੱਥੇ, ਕਿਉਂਕਿ ਪਾਵਰ ਡਿਪਾਰਟਮੈਂਟ ਪਹਿਲਾਂ ਵੀ ਸੀਐਮ ਕੋਲ ਸੀਗਾ, ਹੁਣ ਮੌਜੂਦਾ ਸੀਐਮ ਕੋਲ, ਜੋ ਚੰਨੀ ਸਾਹਿਬ ਮੁੱਖ ਮੰਤਰੀ ਬਣੇ ਹਲੇ 15 ਦਿਨ ਉਹਨਾਂ ਨੂੰ ਹੋਏ ਨੇ, ਤੇ ਇੱਕ ਪਾਵਰ ਦਾ ਹੈਂਡਿੰਗ ਓਵਰ ਟੇਕਿੰਗ ਓਵਰ ਟਾਈਮ ਪੀਰੀਅਡ ਹੁੰਦਾ, ਤੇ ਇਹ ਅਸੀਂ ਅਗਰ ਅੱਜ ਦੀ ਡੇਟ ਚ ਕਿਸੇ ਇੱਕ ਨੂੰ ਇਹਦੇ ਲਈ ਜ਼ਿੰਮੇਵਾਰ ਠਹਿਰਾਉਣ ਦੀ ਕੋਸ਼ਿਸ਼ ਕਰੀਏ, ਮੈਂ ਸਮਝਦਾ ਬਿਲਕੁਲ ਗਲਤ ਹੈ। ਸਿੱਧੂ ਸਾਹਿਬ ਨੇ ਤਾਂ ਅਲਾਮਿੰਗ ਗੱਲ ਕੀਤੀ ਹੈ ਕਿ ਜੋ ਬੰਦਿਆਂ ਦੀ ਜ਼ਿੰਮੇਵਾਰੀ ਸੀ ਇੰਪਲੋਈਜ਼ ਦੀ, ਜੋ ਉੱਥੇ ਅਫਸਰ ਨੇ, ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਕਿਉਂ ਉਹਨਾਂ ਨੇ ਸਰਕਾਰ ਨੂੰ ਨਹੀਂ ਕਰਾਇਆ ਜਦੋਂ ਇਹ ਅਲਾਰਮਿੰਗ ਸਿਚੁਏਸ਼ਨ ਕ੍ਰੀਏਟ ਹੋ ਰਹੀ ਸੀਗੀ? ਤੇ ਸੀਐਮ ਸਾਹਿਬ ਨੇ, ਮੌਜੂਦਾ ਜੋ ਚੀਫ ਮਿਨਿਸਟਰ ਚੰਨੀ ਸਾਹਿਬ ਨੇ, ਉਹਨਾਂ ਨੇ ਬਿਲਕੁਲ ਇੱਕ ਜ਼ਿੰਮੇਵਾਰੀ ਵਾਲੀ ਗੱਲ ਕੀਤੀ, ਇੱਕ ਸਟੇਟਸਮੈਨ ਵਾਲੀ ਗੱਲ ਕੀਤੀ ਹੈ ਕਿ ਹਾਂ ਕੋਲ ਤੇ ਕ੍ਰਾਈਸਿਸ ਹੈ, ਸਰਕਾਰ ਲੋਕਾਂ ਦੇ ਪ੍ਰਤੀ ਜਵਾਬਦੇਹ ਹੈ, ਲੋਕਾਂ ਦੀ ਸਰਕਾਰ ਹੈ, ਤੇ ਲੋਕਾਂ ਨਾਲ ਪਾਰਦਰਸ਼ਤਾ ਰੱਖਣੀ ਇੱਕ ਜ਼ਿੰਮੇਵਾਰੀ ਹੈ ਸਰਕਾਰ ਦੇ ਨੁਮਾਇੰਦੇ ਦੀ, ਮੁਖੀਆ ਦੀ। ਚੰਨੀ ਸਾਹਿਬ ਨੇ ਗੱਲ ਲੋਕਾਂ ਸਾਹਮਣੇ ਰੱਖੀ ਹੈ ਕਿ ਸਰ ਪਾਵਰ ਦੀ ਸ਼ਾਰਟੇਜ ਹੈ, ਕੋਲ ਦੀ ਕ੍ਰਾਈਸਿਸ ਹੈ, ਪਰ ਮੈਂ ਤੁਹਾਡੇ ਲਈ ਲਾਮਬੰਦੇ ਆ, ਤੁਹਾਨੂੰ ਬਿਜਲੀ ਦੀ ਆਪੂਰਤੀ ਕਰਾ ਕੇ ਦੇਵਾਂ। ਕੋਲ ਮੈਨੇਜਮੈਂਟ ਡਾਇਰੈਕਟਲੀ ਫੁੱਲ ਫਲੈਜਡ ਉਹਨਾਂ ਦੇ ਕੰਟਰੋਲ ਚ ਨਹੀਂ ਹੈਗਾ। ਨਹੀਂ ਗੱਲ ਆ ਗਈ, ਕੱਟ ਕਿਉਂ ਲੱਗ ਰਹੇ ਨੇ ਜੋ ਕਰਾਈ ਰਹੇ ਨੇ? ਬਾਬਾ ਜੀ ਮੈਂ ਤਾਂ ਕੱਟ ਦੇ ਬਾਰੇ ਪੁੱਛਿਆ ਕਿ ਜੇ ਸਾਰਾ ਕੁਛ ਠੀਕ ਹੈ, ਇੰਨੀ ਮਹਿੰਗੀ ਬਿਜਲੀ ਖਰੀਦੀ ਜਾ ਰਹੀ ਹੈ, ਫਿਰ ਪੰਜਾਬ ਦੇ ਵਿੱਚ ਕੱਟ ਕਿਉਂ ਲੱਗ ਰਹੇ ਨੇ? ਚਲੋ ਸ਼ਾਰਟੇਜ ਨੂੰ ਡਿਨਾਈ ਨਹੀਂ, ਕੋਲ ਦੇ ਘਾਟੇ ਨੂੰ ਡਿਨਾਈ ਨਹੀਂ ਕਰਿਆ ਜਾ ਰਿਹਾ, ਘਾਟਾ ਹੈ, ਬਿਜਲੀ ਦੀ ਸਪਲਾਈ ਦੀ ਕਿਛ ਕਮੀ ਹੈ, ਲੇਕਿਨ ਉਹਨੂੰ ਪੂਰਾ ਕਰਨ ਦੇ ਆਲਟਰਨੇਟਿਵ ਤਰੀਕੇ ਲੱਭੇ ਜਾ ਰਹੇ ਨੇ, ਸਰਕਾਰ ਕੰਮ ਕਰ ਰਹੀ ਹੈ ਉਸ ਤੇ। ਬਾਬਾ ਜੀ ਠੀਕ ਹੈ, ਤੁਹਾਡੀ ਗੱਲ ਆ ਗਈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਕਲੇਰ ਸਾਹਿਬ, ਤੁਹਾਡੇ ਪ੍ਰਧਾਨ ਸਾਹਿਬ ਕਹਿੰਦੇ ਇਹ ਤਾਂ ਆਪਦੀ ਲੜਾਈ ਚ ਲੱਗੇ ਨੇ, ਇਹਨਾਂ ਨੇ ਹਾਲੇ ਤੱਕ ਕੋਈ ਮੀਟਿੰਗ ਨਹੀਂ ਕੀਤੀ, ਇਹ ਤਾਂ ਹਰ ਹਫ਼ਤੇ ਇੱਕ ਰਿਵਿਊ ਮੀਟਿੰਗ ਹੋਣੀ ਚਾਹੀਦੀ ਹੈ, ਪਤਾ ਲੱਗੇ ਕੀ ਹਾਲਾਤ ਨੇ, ਕਿੰਨੇ ਸਟਾਕ ਹੈ ਜਾਂ ਨਹੀਂ ਹੈ, ਇਸ ਪਾਸੇ ਇਹਨਾਂ ਨੇ ਕੁਛ ਨਹੀਂ ਕੀਤਾ, ਉਹ ਸਰਕਾਰ ਨੂੰ ਜ਼ਿੰਮੇਵਾਰ ਮੰਨਦੇ ਨੇ। ਅਮਿਤ ਬਾਬਾ ਜੀ ਕਹਿੰਦੇ ਸਰਕਾਰ ਦੀ ਨਹੀਂ, ਇਹ ਤਾਂ ਅਫਸਰ ਕਿਹਦੇ ਅੰਡਰ ਨੇ, ਇਹ ਤਾਂ ਹੁਣ ਬਾਬਾ ਜੀ ਦੱਸ ਸਕਦੇ ਨੇ, ਪਰ ਤੁਸੀਂ ਕੀ ਕਹੋਗੇ ਇਸ ਮਸਲੇ ਤੇ ਕਲੇਰ ਸਾਹਿਬ, ਸ਼੍ਰੋਮਣੀ ਅਕਾਲੀ? ਵਾਲੀਆ ਸਾਹਿਬ ਦੇਖੋ, ਸਭ ਤੋਂ ਪਹਿਲੀ ਗੱਲ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਅਪੀਲ ਕਰਦਾ ਕੇਂਦਰ ਨੂੰ ਕਿ ਪੰਜਾਬ ਨੂੰ ਜਲਦ ਤੋਂ ਜਲਦ ਕੋਲਾ ਮੁਹੱਈਆ ਕਰਾਇਆ ਜਾਵੇ, ਔਰ ਪੰਜਾਬ ਸਰਕਾਰ ਦੀ ਨਲਾਇਕੀਆਂ ਦਾ ਖਮਿਆਜ਼ਾ ਪੰਜਾਬ ਦੇ ਲੋਕਾਂ ਨੂੰ ਨਾ ਭੁਗਤਣਾ ਪਵੇ। ਅੱਜ ਕਾਂਗਰਸ ਦੀ ਸਰਕਾਰ ਜੋ ਮਰਜ਼ੀ ਕਹੀ ਜਾਵੇ, ਦੇਖੋ ਇਹ ਸਾਰੀ ਗੱਲ ਹੁੰਦੀ ਹੈ ਮੈਨੇਜਮੈਂਟ ਦੀ। 10 ਸਾਲ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ ਹੈ, 6000 ਮੈਗਾਵਾਟ ਦੀ ਪੈਦਾਵਾਰ ਸੀ ਜਦੋਂ ਸ਼੍ਰੋਮਣੀ ਅਕਾਲੀ ਦਲ 2007 ਦੇ ਵਿੱਚ ਸੱਤਾ ਦੇ ਵਿੱਚ ਆਈ, ਔਰ ਜਦੋਂ ਛੱਡ ਕੇ ਗਏ 13000 ਮੈਗਾਵਾਟ ਦੀ ਪ੍ਰੋਡਕਸ਼ਨ ਤੇ ਛੱਡ ਕੇ ਗਏ, ਸਰਪਲਸ ਸੂਬਾ ਸੀ, 5000 ਕਰੋੜ ਰੁਪਇਆ ਟਰਾਂਸਮਿਸ਼ਨ ਤੇ ਖਰਚਿਆ ਗਿਆ, ਔਰ ਮੈਨੇਜਮੈਂਟ ਸੀ ਸਾਰੀ ਕਿ ਕਦੋਂ ਕੋਲੇ ਦਾ ਤੁਸੀਂ ਆਰਡਰ ਕਰਨਾ, ਕਿੰਨੀ ਦੇਰ ਪਹਿਲਾਂ ਕਰਨਾ।
ਹੁਣ ਅੱਜ ਦੀ ਜਿਹੜੀ ਸਥਿਤੀ ਹੈ ਆਪਾਂ ਕਹੀ ਤਾਂ ਜਾਂਦੇ ਹਾਂ ਕਿ 22 ਦਿਨ ਪਹਿਲਾਂ ਕਰਨਾ ਹੈ, ਪਰ 22 ਦਿਨ ਪਹਿਲਾਂ ਤਾਂ ਕਾਂਗਰਸ ਉਸ ਹਾਲਾਤਾਂ ਦੇ ਵਿੱਚ ਸੀ, ਇਹਨਾਂ ਨੂੰ ਤਾਂ ਇਹ ਤੱਕ ਨਹੀਂ ਪਤਾ ਸੀ ਵੀ ਸਰਕਾਰ ਬਚੂਗੀ ਜਾਂ ਡਿੱਗੂਗੀ, ਮੁੱਖ ਮੰਤਰੀ ਕੌਣ ਬਣੂਗਾ, ਕੌਣ ਮੰਤਰੀ ਬਣੂਗਾ। ਔਰ ਇਸੇ ਲੜਾਈ ਦੇ ਵਿੱਚ ਇਹਨਾਂ ਨੇ ਨਾ ਤਾਂ ਕੋਈ ਪ੍ਰਸ਼ਾਸਨ ਵੱਲ ਧਿਆਨ ਦਿੱਤਾ, ਔਰ ਪਾਵਰ ਜਿਹਨੂੰ ਮੈਂ ਗਿਣਦਾ ਕਿ ਬੈਕਬੋਨ ਹੁੰਦੀ ਹੈ ਕਿਸੇ ਵੀ ਸੂਬੇ ਦੀ, ਉਹਦੇ ਕਨੀ ਵੀ ਜਿਹੜਾ ਧਿਆਨ ਨਹੀਂ ਦਿੱਤਾ ਗਿਆ, ਸਹੀ ਟਾਈਮ 'ਤੇ ਆਰਡਰ ਦੀ ਗੱਲ ਨਹੀਂ ਕੀਤੀ ਗਈ। ਅਗਰ ਕੋਲਾ ਨਹੀਂ ਵੀ ਆ ਰਿਹਾ ਸੀ ਤਾਂ ਚੰਨੀ ਸਾਹਿਬ ਜਦੋਂ ਮੰਤਰੀ ਬਣਾਉਣ ਲਈ ਦਿੱਲੀ ਦੇ ਚਾਰ ਚਾਰ ਗੇੜੇ ਲਾ ਸਕਦੇ ਨੇ ਤਾਂ ਕੀ ਇਹ ਜਾ ਕੇ ਉੱਥੇ ਮਿਨਿਸਟਰ ਨਾਲ ਮੀਟਿੰਗ ਨਹੀਂ ਕਰ ਸਕਦੇ ਸੀ ਕਿ ਪੰਜਾਬ ਦੇ ਵਿੱਚ ਐਸਾ ਕੋਈ ਸੰਕਟ ਆਉਣ ਨੂੰ ਖੜਾ। ਸੋ ਕਿਤੇ ਨਾ ਕਿਤੇ ਪੰਜਾਬ ਸਰਕਾਰ ਜ਼ਿੰਮੇਵਾਰ ਹੈ। ਔਰ ਦੂਜਾ ਸਵਾਲ ਮੇਰਾ ਪੰਜਾਬ ਸਰਕਾਰ ਨੂੰ ਸਿੱਧਾ ਹੈ ਕਿ ਥਰਮਲ ਜਿਹੜੇ ਪਲਾਂਟ ਲਾਏ ਗਏ ਸੀ ਉਹਨਾਂ 'ਤੇ ਸਵਾਲ ਚੱਕਣ ਵਾਲੇ ਲੋਕ, 2 ਰੁਪਏ 86 ਪੈਸੇ, 2 ਰੁਪਏ 90 ਪੈਸੇ ਨੂੰ ਮਹਿੰਗਾ ਦੱਸਣ ਵਾਲੇ ਲੋਕ ਅੱਜ ਪੰਜਾਬ ਨੂੰ ਕਿਵੇਂ ਜਸਟੀਫਾਈ ਕਰਨਗੇ ਜਦੋਂ 14-14 ਰੁਪਏ ਬਿਜਲੀ 1 ਯੂਨਿਟ ਮਗਰ ਖਰੀਦ ਕੇ ਪੰਜਾਬੀਆਂ ਨੂੰ ਦੇ ਰਹੇ ਨੇ। ਇਹ ਤਾਂ ਕਹਿੰਦੇ ਸੀ ਬਿਜਲੀ ਸਸਤੀ ਕਰ ਦਿਆਂਗੇ, ਮੈਨੂੰ ਲੱਗਦਾ ਇਹਨਾਂ ਨੇ ਪੰਜਾਬ ਸੂਬੇ ਨੂੰ ਬਿਜਲੀ ਮੁਕਤ ਸੂਬਾ ਬਣਾ ਦੇਣਾ। ਐਸੀ ਕਾਂਗਰਸ ਐਸੇ ਰਾਹ 'ਤੇ ਚੱਲੀ ਹੋਈ ਹੈ ਜੀ। ਜੇ ਤੁਸੀਂ ਕਹਿ ਰਹੇ ਹੋ ਇਸੇ ਕਿਸਮ ਦੀ ਗੱਲ ਕਲੇਰ ਸਾਹਿਬ, ਇਸੇ ਕਿਸਮ ਦਾ ਸੰਕਟ ਦਿੱਲੀ ਕੋਲ ਵੀ ਹੈ। ਵਿਦੇਸ਼ਾ ਜੀ, ਤੁਹਾਡੇ ਕੇਜਰੀਵਾਲ ਸਾਹਿਬ ਅੱਜ ਪੰਜਾਬ ਦੇ ਵਿਛੜਦੇ ਨੇ, ਲੇਕਿਨ ਦਿੱਲੀ ਸੰਕਟ ਹੈ ਉਵੇਂ ਪੰਜਾਬ ਸੰਕਟ ਹੈ। ਉਹਨਾਂ ਨੇ ਵੀ ਇਸੇ ਕਿਸਮ ਦੀ ਗੱਲ ਤੁਹਾਡੇ ਬਿਜਲੀ ਮੰਤਰੀ ਦਿੱਲੀ ਵਾਲੇ ਜਿਹੜੇ ਤੁਹਾਡੇ ਸਰਕਾਰ ਦੇ ਉੱਥੇ ਹੈਗੇ ਨੇ ਜੈਨ ਸਾਹਿਬ, ਉਹਨਾਂ ਨੇ ਵੀ ਕੀਤੀ ਹੈ। ਪੰਜਾਬ ਦੇ ਵਿੱਚ ਤੁਹਾਡੇ ਹਾਲਾਤ ਪਤਾ ਹੀ ਹੈ ਤੁਹਾਨੂੰ ਕਿਸ ਤਰ੍ਹਾਂ ਦੇ ਨੇ। ਤੁਹਾਡੀ ਇਸ ਮਾਮਲੇ ਵਿੱਚ ਕੀ ਟਿੱਪਣੀ ਹੈ ਆਮ ਆਦਮੀ ਪਾਰਟੀ ਵੱਲੋਂ? ਥੋੜੇ ਦਿਨ ਪਹਿਲਾਂ ਜਿਹੜੇ ਕੇਂਦਰੀ ਮੰਤਰੀ ਪ੍ਰਹਲਾਦ ਜੋਸ਼ੀ ਹੋਣਾ ਨੇ ਸਟੇਟਮੈਂਟ ਦਿੱਤੀ ਸੀ ਕਿ ਸਾਡੇ ਕੋਲ 430 ਲੱਖ ਜਿਹੜਾ ਕੋਲਾ ਭੰਡਾਰ ਹੈਗਾ ਵਾ ਸਰਕਾਰ ਦੇ ਕੋਲ, ਤੇ ਘਬਰਾਉਣ ਦੀ ਲੋੜ ਨਹੀਂ, ਕੋਈ ਘਾਟ ਨਹੀਂ ਹੈਗੀ। ਤੇ ਹਕੀਕਤ ਜਿਹੜੀ ਹੈਗੀ ਆ ਕਿ ਦੋ ਦੋ ਦਿਨ ਜਾਂ ਇੱਕ ਇੱਕ ਦਿਨ ਦਾ ਜਿਹੜਾ ਸਟਾਕ ਰਹਿ ਗਿਆ ਪ੍ਰਾਈਵੇਟ ਤੇ ਸਰਕਾਰੀ ਅਦਾਰਿਆਂ ਦੇ ਕੋਲੋਂ, ਕੋਲੇ ਤੋਂ ਬਗੈਰ ਤਾਂ ਬਿਜਲੀ ਪੈਦਾ ਹੋਣੀ ਨਹੀਂ ਥਰਮਲ ਪਲਾਂਟਾਂ ਦੇ ਵਿੱਚ। ਹੁਣ ਮਸਲਾ ਇਹ ਹੈ ਕਿ ਮੰਤਰੀ ਸਾਹਿਬ ਕਹਿ ਰਹੇ ਨੇ 430 ਲੱਖ ਟਨ ਹੈਗਾ, ਹਕੀਕਤਨ ਪਲਾਂਟਾਂ ਵਾਲੇ ਕਹਿ ਰਹੇ ਸਾਡੇ ਕੋਲ 1 ਦਿਨ ਦਾ ਰਹਿ ਗਿਆ ਜਾਂ 2 ਦਿਨ ਦਾ ਰਹਿ ਗਿਆ, ਤੇ ਫਿਰ ਕੋਲਾ ਗਿਆ ਕਿੱਥੇ? ਇਹਦਾ ਮਤਲਬ ਕਿਤੇ ਨਾ ਕਿਤੇ ਜਿਹੜੀ ਆ ਉਹ ਨਲਾਇਕੀ ਕੇਂਦਰ ਸਰਕਾਰ ਦੀ ਆ, ਜਿਹੜੀ ਮੇਕ ਸ਼ੋਰ ਨਹੀਂ ਕਰ ਰਹੀ ਕਿ ਜਿਹੜੇ ਨਿਯਮ ਬਣਾਏ ਗਏ ਨੇ ਕਿ ਜੇ ਕੋਈ 500 ਕਿਲੋਮੀਟਰ ਤੇ ਯੂਨਿਟ ਲੱਗਿਆ ਹੋਇਆ ਤੇ ਉਹ 20 ਦਿਨ ਦਾ ਸਟਾਕ ਰੱਖੇ, ਜੇ ਕੋਈ 1000 ਕਿਲੋਮੀਟਰ ਸੋਰਸ ਤੋਂ ਲੈ ਕੇ ਦੂਰ ਹੈਗਾ ਪਲਾਂਟ ਤੇ ਉਹ ਘੱਟੋ ਘੱਟ 30 ਦਿਨ ਦਾ ਸਟਾਕ ਰੱਖੇ। ਜੇ ਨਿਯਮ ਹੈਗੇ, ਨਿਯਮਾਂ ਦੀ ਪਾਲਣਾ ਕਿੰਨੇ ਕਰਾਉਣੀ ਹੈ? ਸਰਕਾਰ ਨੇ ਕਰਾਉਣੀ ਸੀਗੀ। ਅਸੀਂ ਦੋਵੇਂ ਧਿਰਾਂ ਜ਼ਿੰਮੇਵਾਰ ਹੈਗੀਆਂ, ਪੰਜਾਬ ਸਰਕਾਰ ਵੀ ਜ਼ਿੰਮੇਵਾਰ ਹੈ ਔਰ ਕੇਂਦਰ ਸਰਕਾਰ ਵੀ ਨਿਯਮਾਂ ਦੀ ਪਾਲਣਾ ਨਾ ਕਰਾਉਣ ਦੇ ਲਈ। ਦੂਸਰੀ ਗੱਲ, ਅਸੀਂ 3 ਸਾਲ ਤੋਂ ਪੰਜਾਬ ਅੰਦਰ ਬਿਜਲੀ ਅੰਦੋਲਨ ਜਿਹੜਾ ਆਪਣੀ ਪਾਰਟੀ ਨੇ ਆਪਣੇ ਲੈਵਲ ਤੇ ਵਿੱਢਿਆ ਹੋਇਆ, ਅਸੀਂ ਲੋਕਾਂ ਨੂੰ ਜਾਗਰੂਕ ਕਰ ਰਹੇ ਸੀਗੇ ਲੰਮੇ ਸਮੇਂ ਤੋਂ, ਸਰਕਾਰ ਨੂੰ ਦੁਹਾਈ ਦੇ ਰਹੇ ਸੀਗੇ ਕਿ ਤੁਹਾਡੀਆਂ ਨਲਾਇਕੀਆਂ, ਤੁਹਾਡੀਆਂ ਗਲਤ ਪਾਲਿਸੀਆਂ ਜਿਹੜੀ ਸ਼੍ਰੋਮਣੀ ਅਕਾਲੀ ਦਲ ਬਾਦਲ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਜਿਹੜੇ ਪਾਵਰ ਐਗਰੀਮੈਂਟਸ ਕੀਤੇ ਆ ਉਹ ਬਿਲਕੁਲ ਬੇਵਕਾਨਾ ਹੈਗੇ ਆ, ਕਾਰਪੋਰੇਟ ਅਧਾਰਿਆਂ ਨੂੰ ਲਾਭ ਪਹੁੰਚਾਉਣ ਵਾਲੇ ਆ, ਲੋਕਾਂ ਦਾ ਕਚੂਮਰ ਕੱਢਣ ਵਾਲੇ ਆ, ਉਹਨਾਂ ਨੂੰ ਐਜ਼ ਸੂਨ ਐਜ਼ ਰੱਦ ਹੋਣਾ ਚਾਹੀਦਾ। ਨਾ ਬਾਦਲ ਸਰਕਾਰ ਦੇ ਕੰਨਾਂ ਦੇ ਜੂੰ ਸਰਕੀ, ਨਾ ਕੈਪਟਨ ਸਾਹਿਬ ਦੀ ਸਰਕੀ, ਔਰ ਨਾ ਹੀ ਹੁਣ ਗਾ ਚੰਨੀ ਸਾਹਿਬ ਦੇ ਸਰਕਾਰ ਦੀ ਸਰਕਣੀ ਹੈਗੀ ਆ। ਔਰ ਨਵਜੋਤ ਸਿੰਘ ਸਿੱਧੂ ਜਿਹੜੇ ਅੱਜ ਕਹਿ ਰਹੇ ਨੇ, ਉਹ ਜਦੋਂ ਉਹਨਾਂ ਨੂੰ ਬਿਜਲੀ ਮੰਤਰੀ ਬਣਾਇਆ ਗਿਆ ਉਹਨਾਂ ਦਾ ਫਰਜ਼ ਬਣਦਾ ਸੀਗਾ, ਇਹ ਏਡਾ ਅਹਿਮ ਮੁੱਦਾ ਹੈਗਾ ਉਹਨੂੰ ਲੈ ਕੇ ਅੱਗੇ ਵੱਧ ਗਏ, ਪਰ ਉਹਨਾਂ ਕੁਛ ਵੀ ਨਹੀਂ ਕੀਤਾ, ਸਿਰਫ਼ ਆਪਣੇ ਨਿੱਜੀ ਮਫਾਦਾਂ ਦੇ ਚੱਲਦਿਆਂ ਆਪਣੇ ਘੁੰਮਣ ਘੇਰੀਆਂ ਚ ਉਲਝੇ ਰਹੇ। ਮਤਲਬ ਕਹਿਣ ਤੋਂ ਮੇਰੇ ਤੋਂ ਭਾਵ ਇਹ ਹੈ ਕਿ ਸਾਰੇ ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਪਹੁੰਚਾਉਣ ਲਈ ਇਹ ਸਰਕਾਰਾਂ ਐਕਟ ਕਰਦੀਆਂ, ਲੋਕਾਂ ਲਈ ਭਲੇ ਦੀ ਨਹੀਂ ਸੋਚਦੀਆਂ। ਜਿਹੜਾ ਦੂਸਰਾ ਗੱਲ, ਜੇ ਸਰਕਾਰਾਂ ਸੁਹਿਰਦ ਹੋਣ, ਜਦੋਂ ਮੈਨੂੰ ਯਾਦ ਹੈ 2014 ਦੇ ਵਿੱਚ ਸਾਡੀ ਉੱਥੇ ਸਰਕਾਰ ਸੀਗੀ, 59 ਦਿਨ ਦੀ ਸਰਕਾਰ ਸੀਗੀ, ਅਸੀਂ ਜਿਹੜੇ ਆਇਲ ਮਿਨਿਸਟਰ ਸੀਗੇ ਵੀਰੱਪਾ ਮੋਇਲੀ ਤੇ ਮੁਕੇਸ਼ ਅੰਬਾਨੀ ਜੀ ਦੇ ਖਿਲਾਫ 22 ਨੇਮ FIR ਕੀਤੀ ਸੀਗੀ ਕਿ ਉਹਨਾਂ ਆਰਟੀਫਿਸ਼ਲ ਸ਼ੋਰਟੇਜ ਆਫ ਨੈਚੁਰਲ ਗੈਸ ਦਾ ਇੱਦਾਂ ਘੁਟਾਲਾ ਕੀਤਾ ਸੀਗਾ, ਪਰ ਬਾਅਦ ਵੱਖਰੀ ਗੱਲ ਹੈ ਕਿ ਸਾਡੀ ਸਰਕਾਰ ਨਹੀਂ ਰਹੀ, ਅਸੀਂ ਅੱਗੇ ਪ੍ਰੋਸੀਡ ਨਹੀਂ ਕਰ ਪਾਏ। ਪਰ ਜੇ ਸਰਕਾਰਾਂ ਸੁਹਿਰਦ ਹੋਣ, ਕੰਨ ਕੱਸ ਕੇ ਰੱਖੇ ਹੋਣ ਕਾਰਪੋਰੇਟ ਅਦਾਰਿਆਂ ਦੇ ਤੇ ਜ਼ਿੰਮੇਵਾਰ ਅਫਸਰਾਂ ਔਰ ਵਿਅਕਤੀਆਂ ਔਰ ਮਿਨਿਸਟਰਾਂ ਦੇ, ਤਾਂ ਸਾਰਾ ਕੁਛ ਹੋ ਸਕਦਾ। ਪਰ ਇੱਥੇ ਸੁਹਿਰਦਤਾ ਦੀ ਕਮੀ ਹੈਗੀ ਆ, ਭਾਵੇਂ ਉਹ ਸਰਕਾਰ ਆ ਭਾਵੇਂ ਕਾਰਪੋਰੇਟ ਅਦਾਰੇ ਆ, ਇਹਨਾਂ ਲਈ ਜ਼ਰੂਰੀ ਹੈਗਾ ਕਿ ਲੋਕਾਂ ਦਾ ਦੁੱਖ ਦਰਦ ਰੱਖਣ ਵਾਲੀ ਸਰਕਾਰ ਆਵੇ। ਤੇ ਇਹ ਜਿਹੜੇ ਸਭ ਤੋਂ ਪਹਿਲਾਂ ਜੇਕਰ ਸਾਡੀ ਸਰਕਾਰ ਆਊਗੀ, ਸਭ ਤੋਂ ਪਹਿਲਾਂ ਅਸੀਂ ਬਿਜਲੀ ਸਮਝੌਤੇ ਰੱਦ ਕਰਾਂਗੇ ਜਿਹੜੇ ਗੈਰ ਵਿਵਹਾਰਕ ਨੇ। ਜਿਹੜੇ ਪੰਜਾਬ ਸਰਕਾਰ ਇਲੈਕਟ੍ਰਿਸਿਟੀ ਬੋਰਡ ਹੁੰਦਾ ਸੀਗਾ, ਕਾਮਯਾਬੀ ਨਾਲ ਚੱਲ ਰਹੇ ਨਾ, ਫਟਾਫਟ PPCL ਬਣਾਇਆ। ਉਹਦੇ ਵਿੱਚ ਸਿਰਫ ਇਹ ਇਰਾਦਾ ਇਹ ਸੀਗਾ ਕਿ ਨਿੱਜੀ ਮਫਾਦ, ਵੀ ਸਾਨੂੰ ਵਿੱਚੋਂ ਕੀ ਮਿਲੇਗਾ, ਸਾਡਾ ਹਿੱਸਾ ਕਿੰਨਾ ਹੈਗਾ। ਉਹੀ ਬਾਅਦ ਦਸਤੂਰ ਕਾਂਗਰਸ ਅਕਾਲੀਆਂ ਦਾ ਚੱਲਦਾ ਆ ਰਿਹਾ, ਜਿਹਦੇ ਸਦਕਾ ਅੱਜ ਸੰਕਟ ਵੱਲ ਵੱਧਦੇ ਜਾ ਰਹੇ ਹਾਂ। ਅਸੀਂ 3 ਸਾਲ ਤੋਂ ਰੌਲਾ ਪਾ ਰਹੇ ਸੀਗੇ ਵੀ ਇੱਦਾਂ ਦਾ ਕੁਛ ਇੱਕ ਨਾ ਇੱਕ ਦੇ ਹੋਣਾ। ਜਿੱਥੋਂ ਤੱਕ ਕੇਂਦਰ ਸਰਕਾਰ ਦੀ ਵਿਤਰਨ ਦੀ ਹੈਗੀ ਸੂਚੀ ਹੈ,
राजस्थान जो प्रॉब्लम है, दिल्ली गवर्नमेंट प्रॉब्लम है, कोले दी पंजाब सरकार प्रॉब्लम है, हरियाणे क्यों नहीं? ये सवाल जरा कुछ संकेत करता है कि ना कि जी बेईमानी जरूर सानू नजर आ। पर यूपी दे विच क्यों है जे थोड़ी गल नूं मान लीए, यूपी च भी तां भारतीय जनता पार्टी सरकार है, उत्थे भी है, हरियाणे नूं होऊगा, हरियाणा नहीं लिख सकदा जिवें पंजाब ते दिल्ली कह सकदा आपदी सरकार दे खिलाफ नहीं बोल सकदे, इह गल भी हो सकदी है। पर किते ना किते इह गल स्पष्ट है कि पंजाब दी कांग्रेस सरकार इन्नी बिजी रही पिछले दिनी कि इह मसला इग्नोर होया। मन लैंदे आ अमित बाबा जी की गल अफसर की वेणु प्रसाद की मान लें, बाकी तो चन्नी साहब दसणगे इन्होंने कलीग रहे हैं कि वेणु प्रसाद की भी जे फिर भी जिम्मेवारी तो चुनी हुए नुमाइंदियां की होंगी है, ये भी तो है ना, जवाबदेही असी उन्होंने सिर ते नहीं सिट सकते, ब्यूरोक्रेसी से बहुत सारे सवाल ने जिन्होंने जवाब लेने हले बाकी ने, असी चर्चा करांगे। पर एक ब्रेक का हो गया टाइम, ब्रेक दे जान तो पहला तुहानू मैं याद करावां कि प्रोग्राम रात नूं 9:30 बजे तुसी देख सकोगे जदों असी इस नूं रीटेलीकास्ट करदे हां, पर तुसी हुणे भी देख सकदे हो जे तुसी साडे नाल यूट्यूब और फेसबुक ते जुड़ोगे। लैणे इक ब्रेक चर्चा ब्रेक तो बाद थोड़ा फिर स्वागत। बाबा जी मैं चन्नी साहब को जाना है, सवाल उन्होंने तो लेने, पर तो तुसी जे कोई क्लैरिफिकेशन जिहड़े सवाल उठे ने, जिवें विदेशा जी ने कहा कि पंजाब सरकार नूं भी नहीं बरी किया जा सकता, जां जिवें कलेर साहब कहिंदे ने जिम्मेवारी जिहड़ी है बनदी है तुहाडी भी। जो मौजूदा पावर संकट है इनू आइसोलेशन च नहीं देखा जा सकता। पंजाब दे विच जो शिरोमणी अकाली दल ते भाजपा की सांझी सरकार सी, जिन्हां ने तलवंडी साहिब और राजपुरा ते गोइंदवाल साहब दे पावर प्लांट चो थर्मल पावर प्लांट का एक पावर परचेज एग्रीमेंट किए, जिहदे तहत 8 रुपए यूनिट के हिसाब नाल इन्हां ने जरूरत होण या ना होण दी कंडीशन च भी सरकार ते एक माली बोझ पाया, वित्तीय बोझ पाया हर पंजाबी दे उपर, उस पावर परचेज एग्रीमेंट के प्रति इन सरकार की इन्हों के लीडर की पंजाब के लोगों के प्रति जवाबदेही बढ़ती है। अज पंजाब के लोग पावर के प्रति जो असी संकट बुझ रहे हैं, किते ना किते जे पंजाब की माली हालत से उन्हां किते गलत फैसलिया करके जो बोझ पैया वह भी अज सानू दिक्कत दे रहा है इहोजी प्रॉब्लम नाल लड़न लई। अज ये गल्लां करदे ने कांग्रेस सरकार की नलकी की या कांग्रेस सरकार के व्यस्त पने की, इन्हों नूं शर्म आनी चाहिए एज अ पार्टी एक एक पंजाबी जवाब दे जवाब मंगता है जिन्हों तो जो एग्रीमेंट किए क्लैरिफिकेशन है इन्हों को उसकी। कांग्रेस सरकार वचनबद्ध है अपने टेनियर के पावर परचेज एग्रीमेंट कैंसल करेगी। दिल्ली से हरियाणा 3 रुपए ते 2.25 रुपए बिजली खरीद रहे, पंजाब सरकार 8 रुपए खरीद रही है, किथे दा इंसाफ है? ये जवाब दे इस गल से। अज कोल की शॉर्टेज सेंटर वालों ही सियासत कर रहे हैं, सियासी बयानबाजी कर रहे हैं, पहले पंजाबियों को पावर परचेज एग्रीमेंट से अपनी पार्टी का स्टैंड क्लीयर कर। जी बाबा जी जिहड़ी गल तुसीं कीती है लोग तुहानूं भी पुछ रहे ने बाबा जी इस गल दा कि पहली रात नूं 8:30 बजे चन्नी साहब की पहली कैबिनेट तो बाद रात नूं 12 बजे यह कहा गया प्रेस नोट दे के, मीडिया उत्थे खड़ा सी, लोगों नूं क्योंकि आस सी उह जिहड़े तुहाडे प्रधान साहब ने जिहड़े कहिंदे सी अज चन्नी बाई जी ने वड्डे फैसले कर देने ने, इस करके सानूं भी उम्मीद सी कि शायद कोई बड़ा फैसला खास तौर पर बिजली के जिहड़े समझौतों बारे हो, लेकिन पीपीए के मामले के कहते जी असी अगली मीटिंग तक कहता सारे ब्यूरोक्रेसी को कि तुसी पेपर वगैरह तैयार करके आओ, उस बाद 3-4 मीटिंगां निकलियां बाबा जी, हाले तक कुछ नहीं होया। लेकिन ये थोनू पुछते ने जिवें तुसी अकालिया नू पुछिया, की कहो जी कलेर साहब बाबा जी ने जो सवाल खड़ा किया? नहीं मैं तो हैरान हाँ कि बाबा जी इस तरीके गल्लां कर रहे हैं जिवें बाबा जी विरोधी धिर दे विच बैठे ने। 4.5 साल तो कांग्रेस की सरकार है, असी चैनलों से कह के थक गए, विधानसभा दे विच कह के थक गए कि अगर कोई चीज़ गलत है उन्हें रद्द करो और पंजाबियों के सामने रखो क्या है, और ये उही सरकार है। मैं फिर वालिया साहब कह दिया कि इन्होंने तो विधानसभा दे विच कहता सी वाइट पेपर लैके आवेंगे जिहड़ा अज तक नहीं किसी ने देखा,
और अज ये गल्ला तो करते हैं 7 रुपए 8 रुपए दिया। मैं फिर चैलेंज करता कि जेडे पंजाब दे पीपीए हुए ने 1 रुपए 86 पैसे 1 रुपए 90 पैसे वह तो सस्ता पीपीए देश के किसी भी होर सूबे का दिखा दो, मैं डिबेट छड़ के चला जाऊंगा। और तीसरी वड्डी गल है, कांग्रेस सरकार भी तो दसे भी 14 रुपए बिजली क्यों खरीद रही है हुण बाहरों? यह जिहड़ा फेलीयर है पंजाब गवर्नमेंट का, यदा बोझ किहदे उत्ते पैना? और बिजली सस्ती करन दीआं वड्डीआं वड्डीआं गल्लां करन वाली कांग्रेस अज बिजली भी नहीं प्रोपर दे पा रही, तो यदा ठीकरा भी श्रोमणी अकाली दल ने तो 10 साल सूबे नूं बिजली दित्ती, 24 घंटे सरप्लस बनाया, ट्रांसमिशन ठीक की। सो तुसीं इह गल्लां ना करो। रही गल आम आदमी पार्टी दे बदेशा साहब दी, आम आदमी पार्टी की सोच तो मैं ता हैरान हाँ कि ये उसारू सोच वाली पॉलिटिक्स नहीं करते नैगेटिव। पंजाब दे थर्मल बंद कराने लिए ये सुप्रीम कोर्ट चले जाते हैं और सुप्रीम कोर्ट पटीशन डिसमिस कर दी है। उत्थे बिल्कुल मंगया गया, एंड दे विच लिखा गया कि सारे थर्मल बंद किए जाण। सो पंजाब दे नाल धोखा कमाउण वाली ये पार्टी, और दिल्ली दे विच दस देण अगर एक भी पीपीए केजरीवाल साहब ने रद्द करिया तो चैनल के उत्ते दस देण एक भी पीपीए दिल्ली दे विच रद्द नहीं होया। सो कल्ली आपां बयानबाजी तक चीज़ों को सीमित ना रखिए। अज पंजाब दे जो भी हालात ने वाली साहब, वो पंजाब सरकार की नाकामी है, इन्हों का एडमिनिस्ट्रेटिव फेलीयर है, और उस एडमिनिस्ट्रेटिव फेलीयर को छुपाने लिए हुण इधर उधर की गल कर रहे हैं। अदरवाइज पावर महकमा सीएम साहब का, अगर अज पंजाबी नेरे दे विच ने, अगर नहीं बिजली मिल रही, अगर डीजल का जनरेटर का खर्चा हो रहा तो उसकी सीधी जिम्मेवारी पंजाब के मुख्यमंत्री चन्नी साहब की। जी चन्नी साहब, भारतीय जनता पार्टी अज कल सानू आइडेंटिफाई करना पड़ेगा, SS चन्नी भारतीय जनता पार्टी। तुसी चन्नी साहब किवें देख रहे हो? सीधा तुहाडे ते एक गल तां मैनू नहीं समझ आई, की लोड़ है जे ऑक्सीजन नाल बंदे मरदे ने तां वी कह दिंदे ने कोई कमी नहीं ऑक्सीजन की, जे हुण कोले की कमी है सब नूं पता है, तुसी भी मन रहे हो, लेकिन थोड़े ऊर्जा मंत्री नहीं मन रहे कि कोले की कोई कमी नहीं। फिर कमी कहदी है? ते हुण थोड़े च जिहड़े बाबा जी ने सवाल उठाए ने प्रोडक्शन हैगी है, वो बावजूद बारिशा दे प्रोडक्शन 24% ज्यादा हुई है, 255 मिलियन टन की कोल इंडिया और सबसिडी हुई है। होया कि जो इंपोर्ट कोल सीगा उहदी जिहड़ी हैगी है, और उहदे विच भी मैं तुहानूं पहलां वी अर्ज कीता हैगा कि जिहड़ी 45.7 बिलियन यूनिट उहनां ने बनाउणा सी उहदा सिर्फ 25 बनाया, और उहदे नाल जिहड़ी हैगी है उह कोल, और राधर उहनां ने शिफ्ट करता टू दी डोमेस्टिक साइड जिहड़ा कोल यूज सीगा। पर गल इह हैगी कि जिहड़ी हुण आपां 14 रुपये लै रहे हैं, 11 रुपये लै रहे हैं, उह वी तां कोई प्रोड्यूस कर रहा है। प्रॉब्लम पता की हैगी है, इह मैन मेड क्राइसिस है। ਜਿਹੜੀਆਂ ਬਾਕੀ ਸਟੇਟਾਂ ਹੈਗੀਆਂ ਹਰੇਕ ਨੇਸ਼ਨ ਵਾਈਡ ਤਾਂ ਨਹੀਂ ਨਾ ਕਿ ਹਰੇਕ ਸਟੇਟ ਦੇ ਵਿੱਚ ਜੇ ਪ੍ਰੋਬਲਮ ਹੋਵੇ ਅਸਲੀ ਤਾਂ ਹਰੇਕ ਸਟੇਟ ਦੇ ਵਿੱਚ ਪ੍ਰੋਬਲਮ ਹੋਵੇ। ਪ੍ਰੋਬਲਮ ਉੱਥੇ ਮੈਂ ਤੁਹਾਨੂੰ ਦੱਸਦਾ ਕਿ 5,171 ਕਰੋੜ ਰੁਪਈਏ ਦਾ ਏਰੀਅਰ ਹੈਗਾ ਜਿਹੜਾ ਕੋਲ ਇੰਡੀਆ ਲਿਮਿਟਡ ਦਾ ਸਰਕਾਰਾਂ ਨੇ ਰਾਜਸਥਾਨ, ਮਹਾਰਾਸ਼ਟਰਾ, ਤਮਿਲਨਾਡ, UP ਵੀ ਉਹਦੇ ਵਿੱਚ ਇਹਨਾਂ ਨੇ ਦੇਣਾ। ਜੇ ਪੈਸੇ ਨਹੀਂ ਦੇਣਗੇ ਤਾਂ ਕੋਲ ਡਿਸਪੈਚ ਕਿੱਦਾਂ ਹੋਊਗਾ? ਇਹ ਮੈਨੂੰ ਦੱਸ ਦੇਣ ਕਾਂਗਰਸ ਵਾਲੇ ਬ੍ਰਦਰ ਬਾਬਾ ਜੀ ਕਿ ਜਿਹੜਾ ਇਹਨਾਂ ਨੇ ਇੰਡੈਂਡ ਕੀਤਾ ਉਹ ਕਦੋਂ ਕੀਤਾ, ਰਿਕੁਜੀਸ਼ਨ ਪਹਿਲਾਂ ਕਦੋਂ ਭੇਜੀ ਹੈ, ਪੈਸਾ ਐਡਵਾਂਸ ਕਦੋਂ ਭੇਜਿਆ? ਇਹਨਾਂ ਦੀ ਜਿਸ ਤਰ੍ਹਾਂ ਆਪਾਂ ਗੱਲਾਂ ਕਰ ਰਹੇ ਹਾਂ, ਅਨਫਾਰਚੂਨੇਟ ਪਾਰਟ ਇਹ ਹੈ ਕਿ ਕਿਸੇ ਕੋਲ ਧਿਆਨ ਹੀ ਨਹੀਂ ਸੀ। ਧਿਆਨ ਸੀ ਵਜ਼ਾਰਤ ਚੀਫ ਮਿਨਿਸਟਰ ਕੌਣ ਬਣੂੰਗਾ, ਮਿਨਿਸਟਰ ਕੌਣ ਬਣੂੰਗਾ, ਔਰ ਉਹਦੇ ਕਰਕੇ ਇਹ ਟੋਟਲ ਲਾਪਰਵਾਹੀ ਹੋਈ ਹੈ। ਬਿੰਦੂ ਪ੍ਰਸਾਦ ਦੀ ਆਪਾਂ ਗੱਲ ਕਰ ਰਹੇ ਸੀ, ਉਹ ਬਹੁਤ ਅੱਛਾ ਅਫਸਰ ਹੈ। ਮੈਂ ਜਦ DC ਲੁਧਿਆਣਾ ਸੀਗਾ ਮੇਰੇ ਕੋਲ SG ਸਮਰਾਲ, ਉਹ ਬਹੁਤ ਅੱਛਾ ਆਦਮੀ ਹੈ। ਉਹਦਾ FGB ਦੀ ਇਹਨਾਂ ਕੋਲ ਮਿਲਦਾ, ਵਾਰ ਵਾਰ ਉਹਨੂੰ ਲਾਈ ਉਸੇ ਨੂੰ ਲਾਉਣਾ ਪੈਂਦਾ, ਔਰ ਉਹ ਕਰੇਗੀ। ਆਹ ਹੁਣ ਤੁਸੀਂ ਦੇਖੋ 2 ਕਿਲੋ ਵਾਟ ਦੇ ਹਰੇਕ ਬੰਦੇ ਦੇ ਜਿਹੜੇ ਲੋੜ ਸੀਗੇ ਪਿਛਲੇ ਬਿੱਲ, ਜਿਹੜੇ ਬੰਦਿਆਂ ਨੇ ਬਿੱਲ ਦਿੰਦੇ ਰਹੇ ਉਹਦਾ ਬੇਵਕੂਫ ਸੀਗੇ, ਕਿਉਂਕਿ ਮਾਫ ਤਾਂ ਸਾਰਿਆਂ ਦੇ ਹੋ ਗਏ। ਜਿਹਨਾਂ ਨੇ ਬਿੱਲ ਦੇ ਉਹ ਤਾਂ ਪਾਗਲ ਸੀ, ਤੇ ਉਹ 1200 ਕਰੋੜ ਰੁਪਏ ਦੀ ਨਵੀਂ ਲਾਇਬਿਲਟੀ ਉਹ ਲੈ ਲਈ। ਜਿਸ ਦਿਨ PSPCL ਬਣਾਈ ਹੈਗੀ ਹੈ ਉਸ ਦਿਨ ਇਨਸ਼ੋਰ ਕੀਤਾ ਗਿਆ ਸੀਗਾ ਕਿ ਬਿਜਲੀ ਬੋਰਡ ਤੋੜ ਕੇ ਡੈਬਟ ਫਰੀ ਇੱਕ ਇੰਟਰਪ੍ਰਾਈਜ਼ ਹੋਏਗੀ ਜਿਹੜਾ ਸਮੂਥਲੀ ਕੰਮ ਕਰੇਗੀ। ਔਰ ਅੱਜ ਕੀ ਹੈਗਾ, PSPCL ਜਿਹੜੀ ਹੈਗੀ ਹੈ 40,000 ਕਰੋੜ ਰੁਪਏ ਦੇ ਡੈਟ ਥੱਲੇ ਹੈ, ਉਹਦੀ ਡੈਟ ਸਰਵਿਸਿੰਗ ਤੇ ਹੀ ਉਹਦਾ ਅੱਧਾ ਰੈਵਨਿਊ ਲੱਗ ਜਾਂਦਾ, ਔਰ ਉਹਨੂੰ ਕੋਈ ਲੋਅ ਰੇਟ ਆਫ ਇੰਟਰਸਟ ਤੇ ਕਰਜ਼ਾ ਨਹੀਂ ਦਿੰਦਾ।
तो ये जिहड़ियां मिस मैनेजमेंट इन्होंने की हैगी है वो बहुत माड़ी चन्नी साहब तो होर वधूगा जिस तरीके नाल ऐलान हो रहे ने ते वो तो होर भी वधूगा। चलो इस तो पहला कि मैं आपकी कोई टिप्पणी नहीं करनी क्योंकि टाइम की कमी होंगी है सानू इस प्रोग्राम च गल्लां बहुत करनी होंदी ने। विदेशा जी तुसी नेगेटिव पॉलिटिक्स कर दिओ क्लियर साहब कह दे तुसी दिओ जवाब जी उदिच पाजी इदा है कि सरकारां जिहड़ियां वा वोटां वोट पॉलिटिक्स के चक्कर दे विच लोकां नाल मन लुभावन ते गैर व्यवहारक जिहड़े वादे कर लैंदियां उहनां दा मकसद सिर्फ लोकां नूं गुमराह करना हुंदा बहुत वारी जद कि वह पहला अपना पढ़िया विचार दे नहीं है। दिल्ली सरकार ने सब तो पहला लोगों नूं फ्री बिजली देने का वादा किया पूरा किया। दिल्ली सरकार की तरफों कभी भी अज तक किसी ने यह नहीं सुनिया होना केंद्र सरकार या किसी होर अदारे अगे हाथ अड्डे होने कि सानूं पैसे की कमी है पैसे दे दिओ। अज बिजली महकमा दिल्ली सरकार का बहुत बिजली फ्री दे के भी प्रॉफिट के लिए है। पंजाब सरकार जिस तक गल है अकाली दल भाजपा सरकार ने जी फ्री बिजली या जी सबसिडी दिखाई सगियां कि अज दूसरी मौजूदा सरकार हैगी भी बाद दस्तूर उदा ही वो लगभग मोटा मोटा जहां अंदाजा कि 3100 करोड़ रुपया जरा सबसिडी का महकमे का खड़िया है सरकार वाल 54 महकमे तो लगभग 2000 करोड़ रुपया जरा खड़िया है जिरा महकमे वाल बिजली बोर्ड बिजली जो डिपार्टमेंट जाता वह कहते खजाना खाली साढ़े को पैसे है नहीं सरकार वाल जाते हैं सरकार कहते खजाना खाली पैसे है नहीं लोगों ने वादे कर ले सोर्स जनरेट नहीं किए और सोर्स ना जनरेट करके वह सारा बोझ फिर लोगों से पाते हैं यानी कि एक कन्न इधरों ही फड़ना दूजे पास में फड़ लिया और गैर व्यवहारिक गैर जिम्मेवाराना जिहड़े कारवाई कर दी सरकारां जे इन्होंने सुहिरता नाल गुड गवर्नेंस की होंगी तो अज हालात ये ना होंगे अज प्रॉफिट ना हो के कम से कम बराबर तो चलता ना इन्हों महकमा करजाई हैगा ना सरकार को पैसे इन्हों को होए आ 10-15 साल ना इन्हों को होने दिते जाने ये तो चंगी सरकार आऊगी जिहड़ा इन्हों इस महकमे प्रॉफिट च लैके जाऊगी फिर लोगों जिहड़े हौली हौली जिहड़ा लोगों विदेशा जी सीधी गल करो की गल तुसी भी शर्मा गए कि चंगी सरकार कहो कि आप सरकार को आऊगी तो करूगी क्योंकि आप सरकार ने केजरीवाल साहब ने जेडे तुसी कहा है वोटर लवाने वादे कर दिए ने ते केजरीवाल साहब ने तो शुरुआत की थी है 300 जेडे जॉइंट फ्री मैं वही बेनती कर रहा ना मैं बोलना नहीं दिता भी पैसा आऊ कि तुसी आप ही कही जाने हो हालात ऐसे ने विदेशा जी पैसा आऊ कि ये भी तो दस दो हूँ जिम्मे चन्नी साहब ने कहा है चन्नी साहब मुख्यमंत्री साहब ने करते 2 किलोवाट वाले सारे फ्री कर्जा होर बढ़ जाना सबसिडी का पहले पैसा बहुत पै सो प्यारे दर्शको ये जरा कुछ सियासी पार्टियां कर रही ने इन बारे तुम अवेयर जरूर होवो ये खुश ना हो सू 2 किलोवाट तक फ्री करता ये जरा मुफ्त खूरे बना पैसा कितों तो आऊगा इना कितों कितों ना साड़ी जेब च आना है साड़ी जेब च आना हों पैसा तो फिर जो साड़ी जेब च आता ना पैसा तो फिर किसी दिंगे टिंगे तरीके आने तुम देखा नहीं आप कहने के जी बहुत कुछ हो गया जिमें केजरीवाल साहब ने कल कहा कि स्कूल सरकारी स्कूलों च बच्चे आ गए भाई आवगे क्यों नहीं इन्नी महंगाई बद गई कॉन्वेंट च कौन पढ़ाऊगा आवगे उ तो मोदी साहब की महंगाई का जिक्र नहीं कदे आता होर बड़े जिक्र आ जाते हैं मीडिया भी नहीं जिक्र करता मीडिया में चाहिए तो यह कली कल गल समझावे ये जड़े वोटर लवाने जिमें विदेशा जी ने कहा गल बिल्कुल ठीक की है पर वो जड़े लवाने वादे होंगे ने साड़िया जेबा चू पूरे होंगे ने बहुत वधिया कीता चन्नी साहब ने अपने बेटे का ब्याह पर नाल दी नाल ये बड़ा सवाल भी तो पैदा हो गया कि हरीश रावत नूं पंजाब सरकार का जहाज छड़न जा रहा है देहरादून वो कितों आया पैसा वह भी तो साड़ी जेब चो गया तो बहुत सारिया गल्लां ने जिहड़ियां इसे करके थोड़े सामने रखते हैं मैं पूरा यकीन है पहले दर्शको तुम इन गलों अगे लैके जाओगे इतने चर्चा करोगे और तुम निर्णय करने जोड़े ने चंगे लगन गए जो थोड़े हाथ च किसी सरकार का 5 साल लिए सरकार का निर्णय करना हो तुम 22 तक बिल्कुल सही होवोगे। अज साढ़े न जो मेहमान आए एस एस चन्नी साहब और अर्शदीप सिंह कलेर साहब जसकरन सिंह सहोता विदेशा साहब और अमित बाबा जी थोड़ा बहुत बहुत धन्यवाद मेरे दर्शक थोड़ा बहुत बहुत धन्यवाद कल सवेरे खबर ते नजर रजिंद्र वाली शो ते कल शाम नूं फिर मिलते हैं आपां चर्चा च बहुत बहुत शुक्रिया चर्चा।